मनुख दे कोल सब तो वड्डी पूंजी चंगे विचार अते संस्कार हन, क्योंकि तन अते जोर किसे नू भी गलत राह ते ले जा सकते हन, पर चंगे विचार अते चंगे संस्कार सानू हमेशा चंगे कम्मा वल ही प्रेरित करनगे। आधुनिक युग विच आधुनिक सिख्या लाजमी है, पर संस्कारा दे ज्ञान तो बिना ए सिख्या अधूरी है। किसे भी इंसान, परिवार, समाज अते मुल्क दी असल उन्नति संस्कार परी आधुनिक सिख्या नाल ही संभव हो सकती है। असी बच्चियां नू अक्सर पूछदे हां कि ओ वड्डे होके की बनना चाहुंदे हन, पर जेकर असी ध्यान नाल सोचिए तां ए प्रश्न बेतुका भी है, क्योंकि किसे हद तक ही माँ बाप एक बच्चे कोलों अपनी मर्जी दी उम्मीद कर सकते हैं, क्योंकि खुदा ने उस बच्चे नू इस दुनिया ते क्यों भेजा है। माँ बाप नू इस गल उत्ते भी ध्यान देना चाहिदा है। लातीनी भाषा विच वोकेशनम शब्द, जिसनू इंग्लिश विच वोकेशन कहिंदे हन, दा मतलब है सद्या होया, भाव के एक इंसान जिसनू खुदा दी बुलाहट है। सो माइनर सेमिनरी दे साडे अज दे आखरी एपिसोड दे विच असी देखांगे कि ओ नौजवान जिन्हां नू पुरोहित बनन दे लई खुदा वल्लों बुलाहट है, ओ किस तरह पुरोहित बनन दे लई अपने आप नू तैयार करदे हन अते किवें उन्हां दे जीवनां दे विच संस्कार, तहजीब, ज्ञान अते सब तो जरूरी रूहानियत दा बीज बीजा जांदा है, ताकि ओ एक चंगे पुरोहित बन के खुदा दी सेवा करन अते हमेशा उस दे हुक्मां दे विच बजे रहन। पिछले एपिसोड दे विच असी देखिया इस माइनर सेमिनरी दे विच हुण तक केड़े-केड़े रेक्टर्स अपनियां सेवावां दे चुके हन, ते ए हन इस माइनर सेमिनरी दे हुण तक रह चुके वाइस रेक्टर्स। ਜਿਵੇਂ ਕਿ ਅਸੀਂ ਗੱਲ ਕਰਦੇ ਆ ਰਹੇ ਹਾਂ ਕਿ ਪੁਰੋਹਿਤਾਂ ਦੇ ਸਰਪ੍ਰਸਤ ਸੰਤ ਜੌਨ ਮੈਰੀ ਵਿਆਨੀ ਨੂੰ ਸਮਰਪਿਤ ਇਸ ਮਾਈਨਰ ਸੈਮੀਨਰੀ ਦੇ ਸੰਸਥਾਪਕ ਸਾਡੀ ਜਲੰਧਰ ਡਾਇਸਿਸ ਦੇ ਸਭ ਤੋਂ ਪਹਿਲੇ ਬਿਸ਼ਪ ਸਵਰਗੀਏ ਬਿਸ਼ਪ ਸਿੰਫੋਰੀਅਨ ਕੀ ਪ੍ਰਚੀ ਹਨ, ਜਿਨ੍ਹਾਂ ਨੇ 8 ਸਤੰਬਰ 1980 ਦੇ ਵਿੱਚ ਸੇਂਟ ਫਰਾਂਸਿਸ ਸਕੂਲ ਅੰਮ੍ਰਿਤਸਰ ਦੇ ਇੱਕ ਬਲਾਕ ਦੇ ਵਿੱਚ ਇਸ ਦੀ ਸਥਾਪਨਾ ਕੀਤੀ ਸੀ, ਜਿਸ ਨੂੰ 4 ਅਗਸਤ 2013 ਦੇ ਵਿੱਚ ਕਿਸ਼ਨਗੜ੍ਹ ਜਲੰਧਰ ਵਿਖੇ ਤਬਦੀਲ ਕਰ ਦਿੱਤਾ ਜਾ ਚੁੱਕਾ ਹੈ। ਇਸ ਦੀ ਸਥਾਪਨਾ ਕਰਦੇ ਹੋਏ ਉਹਨਾਂ ਦਾ ਮਕਸਦ ਇਹੀ ਸੀ ਕਿ ਖੁਦਾ ਇਸ ਮਾਈਨਰ ਸੈਮੀਨਰੀ ਦੇ ਵਿੱਚੋਂ ਅਜਿਹੇ ਪੁਰੋਹਿਤ ਅੱਗੇ ਲੈ ਕੇ ਆਵੇ ਜੋ ਕਿ ਸੰਪੂਰਨ ਮਨ, ਆਤਮਾ ਅਤੇ ਦਿਲ ਤੋਂ ਖੁਦਾ ਦੀ ਸੇਵਾ ਕਰਨ ਲਈ ਤਿਆਰ ਰਹਿਣ ਅਤੇ ਜਲੰਧਰ ਡਾਇਓਸਿਸ ਤਰੱਕੀ ਕਰਦੀ ਹੋਈ ਖੁਦਾ ਦੇ ਰਾਜ ਨੂੰ ਵਧਾ ਸਕੇ। ਉਹਨਾਂ ਦਾ ਜੋ ਮਕਸਦ ਸੀ ਅਤੇ ਜੋ ਸੁਪਨਾ ਸੀ
अज पूरा हुंदा दिख रहा है। इस माइनर सेमिनरी दे विच नौजवानां नूं रूहानी तरक्की, आधुनिक सिक्ख्या अते चंगे संस्कार भी दित्ते जांदे हन। अते ऐसे दा ही नतीजा है कि अज इस विचों अजेहे पुरोहित निकल के आ रहे हन जो 21वीं सदी दे नकारात्मक प्रभावां तो उपर उठ के खुदा दी अते उसदे लोकां दी सेवा करन लई हमेशा तैयार हन। बिशप सिंफोरियन जी दी कोशिश अते उना तो बाद जलंधर डायसिस दे पुरोहितां अते बिशप सहबाना जी दी अणथक मेहनत दा ही नतीजा है कि अज 41 साल पूरे करके संत जॉन वियानी माइनर सेमिनरी उत्तरी जोन दी मशहूर सेमिनरी बन चुकी है। इस माइनर सेमिनरी दे रेक्टर यानी कि मुख्य स्थापक रेवरेंट फादर जॉन तेजा जी दी अगुवाई हेठ नौजवानां दे जीवन नूं बेहद ही सुचज्जे ढंग नाल सवारिया जा रहा है। फादर जॉन तेजा जी सिक्ख्या अते पुरोहिताई दे खेतर दे अपने अनुभव दा लाभ इस समय इस माइनर सेमिनरी नूं दे रहे हन। इस माइनर सेमिनरी दे विच 10वीं जां 12वीं तो बाद नौजवान दाखिल हुंदे हन अते उना दे 4 डायमेंशंस ऑफ लाइफ यानी कि स्पिरिचुअल, इंटेलेक्चुअल, फिजिकल अते मेंटल हेल्थ दा खास ख्याल रख्या जांदा है। कहण दा भाव है कि ना सिर्फ रूहानियत पर जिंदगी दे हर पहलू दे विच उना नूं अग्गे वधन दे लई खास सिख्या दित्ती जांदी है। इना नौजवानां दी जिंदगी आम नौजवानां तों वध अनुशासित अते वध पाबंद हुंदी है। हर रोज दे लई इना दा एक खास टाइम टेबल हुंदा है जिस दी पालना करनी बेहद लाजमी हुंदी है, जिवें कि सवेरे तड़क सार उठना अते हर दिन दी शुरुआत खुदा दा नाम लेके पवित्र पाकमासी कुर्बानी विच हाजिर होके करनी। स्पिरिचुअल ग्रोथ यानी कि रूहानी तरक्की वास्ते इस माइनर सेमिनरी दे विच स्पिरिचुअल डायरेक्टर भी नियुक्त कीते गए हन, रेवरेंट फादर थॉमस वलिया परमपिल जी, जो इना नौजवानां नूं खुदा दे प्रेम, उस दी शक्ति, उस दे सुभा अते उस दे मानव जाति दे लई प्यार नूं सिखाउंदे हन अते चंगे पुरोहित बनन दे लई एक पुरोहित दे विच केड़े केड़े गुण होने चाहिदे हन, इस सब बारे भी नौजवानां नूं सिख्या दिंदे हन। इस माइनर सेमिनरी दे विच हर एक नौजवान अपने हर दिन दी शुरुआत प्रार्थना नाल करदे हन। हर पहर दी प्रार्थना तो पहला एक नौजवान घंटी वजाउंदा है। खाना खाण तो पहला अते क्लासरूम्स विच जाण तो पहला इना नौजवानां वास्ते घंटी वजाई जांदी है जो कि एक अनुशासित जीवन नूं दर्शाउंदी है अते उस तो बाद हर एक काम प्रार्थना दे नाल ही शुरू कीता जांदा है। भोजन दे समय भी ए नौजवान प्रार्थना करके बड़े ही अनुशासन विच भोजन करदे हन। ए नौजवान सारा दिन अनुशासन विच रह के हर काम करदे हन, इस करके भोजन दे समय आपस विच गलबात करन दी थोड़ी छूट दित्ती जांदी है। जिमें कि असी जानते ही हाँ कि इन्हों नौजवानों
मोबाइल फोन्स दी वरतों दी आज्ञा नहीं है, पर फिर भी बाहरी जगत विच की वापर रहा है अते की नवीनीकरण आ रहा है, इस सब तो जानू करवाण दे लई इना नौजवाना नू मैगजीन्स डेली न्यूज़पेपर मुहैया करवाए जांदे हन। इंटेलेक्चुअल इंप्रूवमेंट दे लई उना दियां अकैडमिक्स स्टडीज भी नाल नाल ही जारी रहंदियां हन ताकि ओ बौद्धिक तौर ते मजबूत बनन। इस दे नाल ही उना दी फिजिकल हेल्थ दा भी खास ख्याल रख्या जांदा है। इना नौजवाना दे कोलों काफी फिजिकल एक्टिविटीज भी करवाईयां जांदियां हन, जिमें कि स्विमिंग, जो कि एक किशोर नौजवान वास्ते बेहद फायदेमंद सिद्ध हुंदी है। इसे गल दा खास ख्याल करदे होए इना नौजवाना दे लई स्विमिंग पूल भी बनाया गया है, जिथे ए नौजवान स्विमिंग करदे हन। साड़ी जलंधर डायसिस दे दूजे सरप्रस्त संत यानी कि संत फ्रांसिस असीसी नू कुदरत अते इस विच वसदे पशु पंछियां नाल बहुत प्यार सी। उना दी जिंदगी तो ही प्रभावित होके इस माइनर सेमिनरी दे विच कुछ पालतू पशु पंछी भी रखे गए हन, जिना दी समय समय सिर देखभाल भी ए नौजवान ही करदे हन। ना ही नहीं ए नौजवान इना पशु पंछियां दे रहण दी थावां दी सफाई भी करदे हन, जो कि इना नौजवाना नू हलीमी वल मोड़दा है।
ਇਸ ਤੋਂ ਇਲਾਵਾ ਉਹਨਾਂ ਤੋਂ ਗਾਰਡਨਿੰਗ ਵੀ ਕਰਵਾਈ ਜਾਂਦੀ ਹੈ। ਨੌਜਵਾਨ ਪੇੜ ਪੌਦਿਆਂ ਦੀ ਦੇਖਭਾਲ ਕਰਦੇ ਹਨ। ਅਤੇ ਉਹਨਾਂ ਨੂੰ ਪਾਣੀ ਦਿੰਦੇ ਹਨ, ਗੋਡੀ ਕਰਦੇ ਹਨ ਅਤੇ ਖਾਦ ਦਿੰਦੇ ਹਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਦੇ ਜ਼ਰੀਏ ਉਹ ਕੁਦਰਤ ਦੇ ਨਾਲ ਜੁੜੇ ਰਹਿੰਦੇ ਹਨ। ਜਿਵੇਂ ਜਿਵੇਂ ਅਸੀਂ ਵੱਡੇ ਹੁੰਦੇ ਜਾਂਦੇ ਹਾਂ, ਸਾਡੀ ਮਾਨਸਿਕ ਯੋਗਤਾ ਅਤੇ ਕਾਰਜਾਂ ਵਿੱਚ ਵਾਧਾ ਹੁੰਦਾ ਹੈ, ਜਿਸ ਨੂੰ ਇੱਕ ਇਨਸਾਨ ਦਾ ਮਾਨਸਿਕ ਵਿਕਾਸ ਵੀ ਕਿਹਾ ਜਾਂਦਾ ਹੈ। ਪਰ ਇਸ ਮਾਨਸਿਕ ਵਿਕਾਸ ਨੂੰ ਵਧਾਉਣ ਦੇ ਵੀ ਕਾਫੀ ਸਾਰੇ ਤਰੀਕੇ ਹਨ। ਉਹਨਾਂ ਵਿੱਚੋਂ ਹੀ ਹਨ ਬ੍ਰੇਨ ਗੇਮਸ ਅਤੇ ਇਨਡੋਰ ਗੇਮਸ। ਇਹਨਾਂ ਨੌਜਵਾਨਾਂ ਦੇ ਲਈ ਇਸ ਮਾਈਨਰ ਸੈਮੀਨਰੀ ਦੇ ਵਿੱਚ ਬ੍ਰੇਨ ਗੇਮਸ ਅਤੇ ਇਨਡੋਰ ਗੇਮਸ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ। ਇਸੇ ਤਰ੍ਹਾਂ ਜੇਕਰ ਮੈਂਟਲ ਹੈਲਥ ਤੋਂ ਫਿਜ਼ੀਕਲ ਹੈਲਥ ਵੱਲ ਝਾਤੀ ਮਾਰੀਏ ਤਾਂ ਇਹਨਾਂ ਨੌਜਵਾਨਾਂ ਦੇ ਲਈ ਆਊਟਡੋਰ ਗੇਮਸ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ, ਜਿਵੇਂ ਕਿ ਫੁੱਟਬਾਲ। ਬਾਸਕਟਬਾਲ। ਬੈਡਮਿੰਟਨ। ਰੈਵਰੈਂਟ ਫਾਦਰ ਜੌਨ ਤੇਜਾ ਜੀ ਦੀ ਅਗਵਾਈ ਹੈ ਇਸ ਮਾਈਨਰ ਸੈਮੀਨਰੀ ਦੀ ਪੂਰੀ ਟੀਮ ਇਹਨਾਂ ਨੌਜਵਾਨਾਂ ਨੂੰ ਇੱਕ ਚੰਗੀ ਸਿੱਖਿਆ ਦੇ ਰਹੀ ਹੈ।
ਜਿਸ ਤੋਂ ਅਸੀਂ ਸਮਝ ਸਕਦੇ ਹਾਂ ਕਿ ਇਸ ਮਾਈਨਰ ਸੈਮੀਨਰੀ ਦੇ ਆਨੰਦਦਾਇਕ ਵਾਤਾਵਰਣ ਵਿੱਚ ਸਿੱਖਿਆ ਪ੍ਰਾਪਤ ਕਰਨ ਵਾਲੇ ਇਹ ਨੌਜਵਾਨ ਭਵਿੱਖ ਵਿੱਚ ਬੇਸ਼ੱਕ ਖੁਦਾ ਦੇ ਨਾਮ ਨੂੰ ਵਡਿਆਈ ਦੇਣਗੇ ਅਤੇ ਉਹਦੇ ਨਾਮ ਨੂੰ ਦੁਨੀਆ ਦੇ ਕੋਨੇ ਕੋਨੇ ਤੱਕ ਪਹੁੰਚਾਉਣਗੇ। ਸੋ ਹੁਣ ਅਸੀਂ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਰੈਵਰੈਂਡ ਫਾਦਰ ਅਜੇ ਪੌਲ ਜੀ ਦੇ ਨਾਲ, ਜੋ ਕਿ ਪਿਛਲੇ 4 ਸਾਲਾਂ ਤੋਂ ਇਸ ਮਾਈਨਰ ਸੈਮੀਨਰੀ ਦੇ ਵਿੱਚ ਬਤੌਰ ਵਾਈਸ ਡਾਇਰੈਕਟਰ ਅਤੇ ਡਾਇਸਿਸ ਦੇ ਵੋਕੇਸ਼ਨ ਪ੍ਰਮੋਟਰ ਦੇ ਵਜੋਂ ਆਪਣੀਆਂ ਸੇਵਾਵਾਂ ਦੇ ਰਹੇ ਸਨ ਅਤੇ ਹੁਣ ਆਪਣੀਆਂ ਫਰਦਰ ਸਟੱਡੀਜ਼ ਦੇ ਵਾਸਤੇ ਫਰਾਂਸ ਜਾ ਰਹੇ ਹਨ। ਸੋ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਅਤੇ ਜਾਣਾਂਗੇ ਬੁਲਾਹਟ ਨੂੰ ਲੈ ਕੇ, ਉਹਨਾਂ ਦੇ ਵਿਅਕਤੀਗਤ ਐਕਸਪੀਰੀਅੰਸ ਨੂੰ, ਉਹਨਾਂ ਦੇ ਵਿਅਕਤੀਗਤ ਅਨੁਭਵ ਨੂੰ। ਜੈ ਯਿਸੂ ਕੀ ਫਾਦਰ ਜੀ। ਜੈ ਯਿਸੂ ਦੀ। ਫਾਦਰ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਤੁਹਾਡੇ ਪੁਆਇੰਟ ਆਫ ਵਿਊ ਤੋਂ, ਤੁਹਾਡੇ ਨਜ਼ਰੀਏ ਤੋਂ ਬੁਲਾਹਟ ਕੀ ਹੈ? ਬੁਲਾਹਟ ਜੋ ਹੈ ਇਹ ਖੁਦਾ ਦਾ ਇਨਸਾਨਾਂ ਨੂੰ ਦਿੱਤਾ ਗਿਆ ਇੱਕ ਤੋਹਫ਼ਾ ਹੈ। ਇਹਨੂੰ ਕੋਈ ਵੀ ਕਮਾ ਨਹੀਂ ਸਕਦਾ, ਬਲਕਿ ਖੁਦਾ ਵੱਲੋਂ ਦਿੱਤਾ ਗਿਆ ਤੋਹਫ਼ਾ ਹੈ। ਕਈ ਵਾਰ ਜਦੋਂ ਮੈਂ ਬੁਲਾਹਟ ਦੇ ਲਈ ਦੱਸਦਾ ਹਾਂ ਤਾਂ ਕਈ ਮਾਂ ਬਾਪ ਜਿਹੜੇ ਨੇ ਇਸ ਕਰਕੇ ਵੀ ਆਪਣੇ ਬੱਚਿਆਂ ਨੂੰ ਸੈਮੀਨਰੀ ਵਿੱਚ ਨਹੀਂ ਭੇਜਦੇ, ਕਿ ਉਹ ਸੋਚਦੇ ਨੇ ਕਿ ਜੇਕਰ ਅਸੀਂ ਆਪਣੇ ਬੇਟੇ ਨੂੰ ਜਾਂ ਬੇਟੀ ਨੂੰ ਫਾਦਰ ਜਾਂ ਸਿਸਟਰ ਬਣਨ ਦੇ ਲਈ ਭੇਜ ਦਿੱਤਾ ਤਾਂ ਜੇਕਰ ਇਹ ਫਾਦਰ ਜਾਂ ਸਿਸਟਰ ਨਾ ਬਣੇ ਤਾਂ ਸਾਡੀ ਬੇਇੱਜ਼ਤੀ ਹੋਵੇਗੀ, ਜਾਂ ਕੋਈ ਸਾਨੂੰ ਸਾਡੇ ਬੱਚਿਆਂ ਨੂੰ ਮਖੌਲ ਕਰੇਗਾ ਕਿ ਇਹ ਫਾਦਰ ਬਣਨ ਦੇ ਲਈ ਗਿਆ ਸੀ, ਬੜੇ ਚਾਅ ਦੇ ਨਾਲ ਗਿਆ ਸੀ ਪਰ ਨਹੀਂ ਬਣਿਆ। ਅਤੇ ਇੱਦਾਂ ਨਹੀਂ ਹੈ ਕਿ ਜੇਕਰ ਕੋਈ ਸੈਮੀਨਰੀ ਦੇ ਵਿੱਚ ਆ ਜਾਂਦਾ ਹੈ ਤਾਂ ਉਹਨੇ ਫਾਦਰ ਬਣਨਾ ਹੀ ਬਣਨਾ ਹੈ। ਫਾਦਰ ਬਣਨਾ ਜਿਹੜਾ ਹੈ ਇਹ ਖੁਦਾ ਦਾ ਤੋਹਫ਼ਾ ਹੈ, ਕਿ ਕੋਈ ਵੀ ਜੋ ਫਾਦਰ ਜਾਂ ਸਿਸਟਰ ਬਣਿਆ ਹੈ ਇਹ ਨਹੀਂ ਕਹਿ ਸਕਦਾ ਕਿ ਮੈਂ ਦੁਆ ਬਹੁਤ ਕਰਦਾ ਸੀ, ਮੈਂ ਬਾਈਬਲ ਬਹੁਤ ਪੜ੍ਹਦਾ ਸੀ, ਜਾਂ ਮੈਂ ਚਰਚ ਬਹੁਤ ਜਾਂਦਾ ਸੀ, ਇਸ ਕਰਕੇ ਇਹ ਮੇਰਾ ਹੱਕ ਬਣਦਾ ਸੀ ਕਿ ਮੈਂ ਫਾਦਰ ਬਣਾਂ। ਖੁਦਾ ਨੂੰ ਇਹ ਹੱਕ ਜਿਹੜਾ ਸੀ ਮੈਨੂੰ ਦੇਣਾ ਹੀ ਪੈਣਾ ਸੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਫਾਦਰ ਸਿਸਟਰ ਬਣਨਾ ਜਿਹੜਾ ਹੈ ਇਹ ਖੁਦਾ ਦੇ ਵੱਲੋਂ ਤੋਹਫ਼ਾ ਹੈ, ਅਤੇ ਤੋਹਫ਼ਾ ਜਿਹੜਾ ਹੈ ਤੋਹਫ਼ੇ ਦੇ ਲਈ ਅਸੀਂ ਕਿਸੇ ਦਿਲ ਤੋਂ ਡਿਮਾਂਡ ਨਹੀਂ ਕਰ ਸਕਦੇ। ਤੋਹਫ਼ਾ ਜਿਹੜਾ ਹੈ ਇਹ ਦੇਣ ਵਾਲੇ ਦੀ ਦਇਆ 'ਤੇ ਨਿਰਭਰ ਕਰਦਾ ਹੈ, ਅਤੇ ਖੁਦਾ ਜਿਹੜਾ ਹੈ ਇਹ ਤੋਹਫ਼ਾ ਜਿਹੜਾ ਹੈ ਮੁਫਤ ਦੇ ਵਿੱਚ ਇਨਸਾਨਾਂ ਨੂੰ ਦਿੰਦਾ ਹੈ। ਸੋ ਫਾਦਰ ਜੀ, ਬਹੁਤ ਹੀ ਅੱਛੀ ਡੈਫੀਨੇਸ਼ਨ ਦਿੱਤੀ ਤੁਸੀਂ ਬੁਲਾਹਟ ਦੀ, ਅਤੇ ਹੁਣ ਅਸੀਂ ਜਾਣਨਾ ਚਾਹਾਂਗੇ ਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਹੈਗੇ ਆ ਉਹਨਾਂ ਦੇ ਮਨ ਵਿੱਚ ਜੋ ਬੁਲਾਹਟ ਨੂੰ ਲੈ ਕੇ ਮਿਸਕਨਸੈਪਸ਼ਨਸ ਹੈਗੀਆਂ, ਵੋਕੇਸ਼ਨ ਨੂੰ ਲੈ ਕੇ ਜੋ ਗਲਤ ਫਹਿਮੀਆਂ, ਉਹਨਾਂ 'ਤੇ ਚਾਨਣਾ ਜ਼ਰੂਰ ਪਾਓ। ਮੈਂ ਪਿਛਲੇ 4 ਸਾਲਾਂ ਤੋਂ ਵੋਕੇਸ਼ਨ ਪ੍ਰਮੋਟਰ ਦੇ ਇੰਚਾਰਜ ਹੋਣ ਦੇ ਵਜੋਂ ਬਹੁਤ ਸਾਰੀਆਂ ਇੱਦਾਂ ਦੀਆਂ ਨੌਜਵਾਨ ਬੱਚਿਆਂ ਦੀਆਂ ਜਿਹੜੇ ਸੈਮੀਨਰੀ ਵਿੱਚ ਆਉਣਾ ਚਾਹੁੰਦੇ ਆ ਉਹਨਾਂ ਦੀਆਂ ਮਿਸਕਨਸੈਪਸ਼ਨ ਜਾਂ ਗਲਤ ਫਹਿਮੀਆਂ ਜਾਂ ਮਿਸਅੰਡਰਸਟੈਂਡਿੰਗ ਦੇ ਬਾਰੇ ਮੈਨੂੰ ਪਤਾ ਲੱਗਾ ਹੈ। ਕਿ ਜਿੱਦਾਂ ਜੇ ਇਸ ਸਾਲ ਹੀ ਮੈਂ ਅੰਦਾਜ਼ਾ ਲਗਾਵਾਂ ਜਾਂ ਇਸ ਸਾਲ ਹੀ ਕੁਛ ਮੈਨੂੰ ਗੱਲਾਂ ਦੇ ਬਾਰੇ ਪਤਾ ਲੱਗਾ ਹੈ, ਮੈਨੂੰ ਇੱਕ ਪੈਰਿਸ਼ ਤੋਂ ਇੱਕ ਨੌਜਵਾਨ ਦੇ ਡੈਡੀ ਨੇ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਸਾਡਾ ਬੇਟਾ ਫਾਦਰ ਬਣਨਾ ਚਾਹੁੰਦਾ ਹੈ ਪਰ ਅਸੀਂ ਥੋੜ੍ਹਾ ਗਰੀਬ ਪਰਿਵਾਰ ਤੋਂ ਹਾਂ ਅਤੇ ਇਸ ਕਰਕੇ ਉਹ ਸੈਮੀਨਰੀ ਵਿੱਚ ਨਹੀਂ ਆਉਣਾ ਚਾਹੁੰਦਾ, ਜਾਂ ਉਹਨੂੰ ਥੋੜ੍ਹਾ ਜਿਹਾ ਇੱਦਾਂ ਝਿਜਕਿਆ ਉੱਥੇ ਆਉਣ ਤੋਂ। ਕਿ ਜਿੱਦਾਂ ਸਾਡੇ ਵਿੱਚ ਇਹ ਵੀ ਮਿਸਕਨਸੈਪਸ਼ਨ ਆ ਕਿ ਜੋ ਫਾਦਰ ਬਣਨ ਦੇ ਲਈ ਜਾਂ ਸਿਸਟਰ ਬਣਨ ਦੇ ਲਈ ਉਹੀ ਆਉਂਦੇ ਨੇ ਜੋ ਵੱਡੇ ਸਕੂਲਾਂ 'ਚੋਂ ਪੜ੍ਹੇ ਨੇ ਜਾਂ ਵੱਡੇ ਘਰਾਣਿਆਂ ਤੋਂ ਆਉਂਦੇ ਆ। ਜਦੋਂ ਅਸੀਂ ਫਾਦਰ ਨੂੰ ਗੱਡੀ ਦੇ ਵਿੱਚ ਦੇਖਦੇ ਹਾਂ ਜਾਂ ਅੰਗਰੇਜ਼ੀ ਬੋਲਦੇ ਦੇਖਦੇ ਹਾਂ ਜਾਂ ਚਰਚ ਦੇ ਵਿੱਚ ਪ੍ਰਚਾਰ ਕਰਦੇ ਦੇਖਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਸ਼ੁਰੂ ਤੋਂ ਹੀ ਇਹ ਇੱਦਾਂ ਸਨ, ਪਰ ਇਹ ਬੱਚਿਆਂ ਨੂੰ ਇਹ ਜਾਣਨ ਦੀ ਜ਼ਰੂਰਤ ਹੈ, ਮਿਸਕਨਸੈਪਸ਼ਨ ਦੂਰ ਕਰਨ ਦੀ ਜ਼ਰੂਰਤ ਆ ਕਿ ਅਸੀਂ ਸਾਰੇ ਜਦੋਂ ਅਸੀਂ ਸ਼ੁਰੂ ਦੇ ਵਿੱਚ ਫਾਦਰ ਬਣਨ ਦੇ ਲਈ ਆਉਂਦੇ ਹਾਂ ਅਤੇ ਅਸੀਂ ਅੰਗਰੇਜ਼ੀ ਸਿੱਖਦੇ ਹਾਂ, ਅਸੀਂ ਕਲੀਸੀਆ ਦੀਆਂ ਸਿੱਖਿਆਵਾਂ ਬਾਰੇ ਸਿੱਖਦੇ ਹਾਂ, ਬਾਈਬਲ ਦੀ ਸਟੱਡੀ ਸਿੱਖਦੇ ਹਾਂ, ਅਤੇ ਇਹ ਜਿਹੜੀ ਕਨਸੈਪਸ਼ਨ ਆ, ਮਿਸਕਨਸੈਪਸ਼ਨ ਆ ਕਿ ਫਾਦਰ ਬਣਨ ਦੇ ਲਈ ਸ਼ਾਇਦ ਕੋਈ ਵੱਡੇ ਸਕੂਲਾਂ ਤੋਂ ਪੜ੍ਹੇ ਹੋਏ ਬੱਚੇ ਆਉਂਦੇ ਹੋਣਗੇ ਜਾਂ ਅਮੀਰ ਘਰਾਣੇ ਤੋਂ ਬੱਚੇ ਹੀ ਆਉਂਦੇ ਹੋਣਗੇ, ਇਹ ਜਿਹੜੀ ਆ ਇਹ ਗਲਤ ਆ। ਜੇਕਰ ਅਸੀਂ ਬਾਈਬਲ ਦੇ ਵਿੱਚ ਵੀ ਦੇਖੀਏ ਤਾਂ ਖੁਦਾ ਨੇ ਹਮੇਸ਼ਾ ਆਮ ਲੋਕਾਂ ਨੂੰ ਚੁਣਿਆ, ਕੋਈ ਭੇਡਾਂ ਚਾਰਨ ਵਾਲਾ ਸੀ, ਕੋਈ ਮੱਛੀਆਂ ਫੜਨ ਵਾਲਾ ਸੀ। ਖੁਦਾ ਜਿਹੜਾ ਹੈ ਸਾਡੀ ਯੋਗਤਾ ਨੂੰ ਦੇਖ ਕੇ ਸਾਨੂੰ ਨਹੀਂ ਚੁਣਦਾ, ਖੁਦਾ ਅਮੀਰੀ ਗਰੀਬੀ ਦੇਖ ਕੇ, ਕੱਦ ਕਾਦ ਦੇਖ ਕੇ ਜਾਂ ਸਾਡੀ ਕੁਆਲੀਫਿਕੇਸ਼ਨ ਦੇਖ ਕੇ ਸਾਨੂੰ ਨਹੀਂ ਚੁਣਦਾ। ਇਸ ਕਰਕੇ ਜੋ ਅਸੀਂ ਵੋਕੇਸ਼ਨ ਪ੍ਰਮੋਟਰ ਦਾ ਬ੍ਰੋਸ਼ਰ ਬਣਾਇਆ ਹੈ ਉਹਦੇ ਵਿੱਚ ਸਾਡੀ ਇੱਕ ਮੇਨ ਹੈਡਿੰਗ ਇਹੀ ਹੈ ਕਿ ਖੁਦਾ ਯੋਗ ਲੋਕਾਂ ਨੂੰ ਨਹੀਂ ਚੁਣਦਾ, ਬਲਕਿ ਜਿਨ੍ਹਾਂ ਨੂੰ ਉਹ ਚੁਣ ਲੈਂਦਾ ਹੈ ਉਹਨਾਂ ਨੂੰ ਉਹ ਯੋਗ ਬਣਾਉਂਦਾ ਹੈ। ਬਿਲਕੁਲ। ਅਸੀਂ ਦੇਖੀਏ ਕਿ ਅਬਰਾਹਮ ਜਿਹੜਾ ਸੀ ਜਦੋਂ ਉਹਨੂੰ ਖੁਦਾ ਨੇ ਆਪਣੀ ਸੇਵਾ ਦੇ ਲਈ ਬੁਲਾਇਆ ਸੀ ਉਹ ਬਜ਼ੁਰਗ ਸੀ, ਅਤੇ ਅਸੀਂ ਇਨਸਾਨੀ ਸੋਚ ਦੇ ਨਾਲ ਸੋਚ ਸਕਦੇ ਹਾਂ
ਕਿ ਇੱਕ ਬਜ਼ੁਰਗ ਜਿਹੜਾ ਹੈ ਉਹ ਖੁਦਾ ਦੀ ਕੀ ਸੇਵਾ ਕਰ ਸਕਦਾ ਹੈ, ਕਿੱਦਾਂ ਖੁਦਾ ਦੇ ਲੋਕਾਂ ਦੀ ਅਗਵਾਈ ਕਰ ਸਕਦਾ ਹੈ। ਪਰ ਫਿਰ ਵੀ ਖੁਦਾ ਨੇ ਬਜ਼ੁਰਗ ਨੂੰ ਚੁਣਿਆ। ਅਸੀਂ ਯਰਮੀਆ ਨਬੀ ਦੇ ਵਿੱਚ ਬਾਰੇ ਵਿੱਚ ਬਾਈਬਲ ਦੇ ਵਿੱਚੋਂ ਪੜ੍ਹਦੇ ਹਾਂ, ਯਰਮੀਆ ਨਬੀ ਨੇ ਕਿਹਾ ਕਿ ਖੁਦਾ ਮੈਂ ਤਾਂ ਅਜੇ ਬੱਚਾ ਹੀ ਹਾਂ। ਸੋ ਅਬਰਾਹਮ ਜਿਹੜਾ ਸੀ ਉਹ ਬਜ਼ੁਰਗ ਸੀ, ਖੁਦਾ ਨੇ ਉਹਨੂੰ ਚੁਣਿਆ। ਯਰਮੀਆ ਜਿਹੜਾ ਸੀ ਉਹ ਬੱਚਾ ਸੀ, ਫਿਰ ਵੀ ਖੁਦਾ ਨੇ ਉਹਨੂੰ ਚੁਣਿਆ। ਪੌਲਸ ਜਿਹੜਾ ਸੀ ਉਹ ਖੁਦਾ ਦੇ ਲੋਕਾਂ ਦਾ ਕਾਤਲ ਸੀ, ਫਿਰ ਵੀ ਖੁਦਾ ਨੇ ਉਹਨੂੰ ਚੁਣਿਆ। ਜੋ ਯੋਨਾ ਨਬੀ ਸੀ ਉਹਨੇ ਖੁਦਾ ਦਾ ਹੁਕਮ ਨਹੀਂ ਸੀ ਮੰਨਿਆ, ਖੁਦਾ ਨੇ ਉਹਨੂੰ ਕਿਹਾ ਸੀ ਤੂੰ ਨਿਨਵੇ ਨੂੰ ਜਾ, ਉਹ ਤਰਸੁਸ ਨੂੰ ਜਾਂਦਾ ਸੀ। ਪਤਰਸ ਜਿਹੜਾ ਸੀ ਉਹਨੇ ਖੁਦਾ ਦਾ 3 ਵਾਰ ਇਨਕਾਰ ਕੀਤਾ ਸੀ। ਇਸੇ ਤਰ੍ਹਾਂ ਹੀ ਜਿੰਨੇ ਵੀ ਖੁਦਾ ਦੇ ਚੁਣੇ ਹੋਏ ਸਨ ਉਹਨਾਂ ਦੇ ਵਿੱਚ ਕਮੀਆਂ ਜ਼ਰੂਰ ਸੀ, ਅਤੇ ਖੁਦਾ ਜਿਹੜਾ ਹੈ ਕਮੀਆਂ ਵਾਲੇ ਇਨਸਾਨਾਂ ਨੂੰ ਚੁਣ ਕੇ ਉਹਨਾਂ ਨੂੰ ਤਾਕਤਵਰ ਬਣਾਉਂਦਾ ਹੈ। ਇਨਸਾਨ ਜਿਹੜੇ ਨੇ ਉਹ ਜ਼ਰੀਆ ਨੇ ਖੁਦਾ ਦੇ, ਕੰਮ ਜਿਹੜਾ ਹੈ ਉਹ ਖੁਦਾ ਹੀ ਕਰਦਾ ਹੈ। ਅਤੇ ਜਿਹੜੇ ਵੀ ਇਨਸਾਨ ਨੇ, ਜਿਹੜੇ ਵੀ ਆਪਣੇ ਆਪ ਨੂੰ ਖੁਦਾ ਦੇ ਹੱਥਾਂ ਵਿੱਚ ਦਿੰਦੇ ਨੇ, ਪੁਰੋਹਿਤ ਨੇ, ਖੁਦਾ ਜਿਹੜਾ ਹੈ ਉਹਨਾਂ ਨੂੰ ਪ੍ਰਯੋਗ ਕਰਦਾ ਹੈ। ਖੁਦਾ ਜਿਹੜਾ ਹੈ ਸਾਡੀ ਅਮੀਰੀ ਦੇਖ ਕੇ ਜਾਂ ਸਾਡੀ ਕੁਆਲੀਫਿਕੇਸ਼ਨ ਦੇਖ ਕੇ ਸਾਨੂੰ ਨਹੀਂ ਚੁਣਦਾ ਜੀ। ਔਰ ਜਿਸ ਤਰ੍ਹਾਂ ਕਿ ਪ੍ਰਭੂ ਦੇ ਵਚਨ 'ਚ ਵੀ ਲਿਖਿਆ ਹੈ, ਮੈਂ ਪੜ੍ਹਿਆ ਹੈ, ਮੈਂ ਹਿੰਦੀ ਬਾਈਬਲ ਜ਼ਿਆਦਾ ਪੜ੍ਹਦੀ ਹਾਂ, ਅਤੇ ਉਹਦੇ 'ਚ ਲਿਖਿਆ ਕਿ ਮੈਂ ਜਗਤ ਕੇ ਮੂਰਖੋਂ ਕੋ ਚੁਣ ਲਿਆ ਤਾਂ ਕਿ ਗਿਆਨਵਾਨੋਂ ਕੇ ਗਿਆਨ ਕੋ ਲਜਿਤ ਕਰ ਸਕੂੰ। ਇੱਦਾਂ ਹੀ ਆ ਪਤਾ ਜੀ। ਹਾਂ ਯਾ, ਕੁਛ ਹੋਰ ਵੀ ਇੱਦਾਂ ਮਿਸਕਨਸੈਪਸ਼ਨਸ ਹੈਗੀਆਂ ਵਾ, ਜਿੱਦਾਂ ਕਿ ਕਈ ਬੱਚੇ ਇੱਦਾਂ ਵੀ ਸੋਚਦੇ ਆ ਕਿ ਸੈਮੀਨਰੀ ਦੇ ਵਿੱਚ ਸਿਰਫ ਹਮੇਸ਼ਾ ਦੁਆ ਹੀ ਹੁੰਦੀ ਆ। ਮੈਂ ਇਸ ਪ੍ਰਾਰਥਨਾ ਭਵਨ TV ਚੈਨਲ ਦੇ ਮਾਧਿਅਮ ਦੇ ਰਾਹੀਂ ਬੱਚਿਆਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਇੱਕ ਨੌਜਵਾਨ ਦੇ ਜੀਵਨ ਦੇ ਵਿੱਚ ਜੋ ਵੀ ਜ਼ਰੂਰੀ ਹੈ ਉਹ ਸਭ ਕੁਛ ਸੈਮੀਨਰੀ ਦੇ ਵਿੱਚ ਹੈ। ਕਿ ਜਿੱਦਾਂ ਇੱਥੇ ਜੋ ਫਾਦਰ ਬੰਦੇ ਲਈ ਲੜਕੇ ਆਉਂਦੇ ਨੇ, ਜੋ ਬ੍ਰਦਰ ਨੇ, ਉਹ ਖੇਡਦੇ ਵੀ ਨੇ, ਉਹ ਪੜ੍ਹਦੇ ਵੀ ਨੇ, ਉਹ ਦੁਆ ਵੀ ਕਰਦੇ ਨੇ, ਉਹ TV ਵੀ ਦੇਖਦੇ ਨੇ, ਉਹ ਪਿਕਨਿਕ 'ਤੇ ਵੀ ਜਾਂਦੇ ਨੇ। ਸੋ ਜੋ ਵੀ ਇੱਕ ਨੋਰਮਲ ਇਨਸਾਨ ਦੇ ਵਿੱਚ ਸਭ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਉਹ ਸਾਰਾ ਕੁਛ ਹੈ। ਅਸੀਂ ਇੱਥੇ ਬੱਚਿਆਂ ਦੇ ਹੋਲਿਸਟਿਕ ਡਿਵੈਲਪਮੈਂਟ ਦੇ ਲਈ ਕੰਮ ਕਰਦੇ ਹਾਂ, ਹਰ ਪੱਖ ਤੋਂ ਸਾਡੇ ਬੱਚੇ ਜਿਹੜੇ ਨੇ ਵਧਣ, ਅਸੀਂ ਉਹਦੇ ਲਈ ਕੰਮ ਕਰਦੇ ਹਾਂ। ਮਤਲਬ ਅਸੀਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਨੋਟ ਓਨਲੀ ਸਪਿਰਚੁਅਲ ਬਟ ਹਰ ਇੱਕ ਆਸਪੈਕਟ ਆਫ ਲਾਈਫ 'ਤੇ ਉਹਨਾਂ ਦੇ ਜੀਵਨ ਦੇ ਲਈ ਕੰਮ ਕੀਤਾ ਜਾਂਦਾ, ਉਹਨਾਂ ਦਾ ਖਿਆਲ ਰੱਖਿਆ ਜਾਂਦਾ ਨੌਜਵਾਨ। ਹਾਂ, ਜੀਵਨ ਦੀ ਹਰ ਇੱਕ ਆਸਪੈਕਟ ਜਿਹੜੀ ਹੈ ਇੱਥੇ ਕਵਰ ਕੀਤੀ ਜਾਂਦੀ ਹੈ, ਪਰ ਸਪਿਰਚੁਅਲਿਟੀ ਨੂੰ ਜਿਹੜਾ ਹੈ ਮੇਨ ਰੱਖ ਕੇ, ਮੱਦੇਨਜ਼ਰ ਰੱਖ ਕੇ ਅਸੀਂ ਅੱਗੇ ਚੱਲਦੇ ਹਾਂ। ਕੁਛ ਹੋਰ ਵੀ ਇੱਦਾਂ ਮਿਸਕਨਸੈਪਸ਼ਨਸ ਜਿਹੜੀਆਂ ਹੈਗੀਆਂ ਨੇ ਟਾਈਮ ਨੂੰ ਦੇਖਦੇ ਹੋਏ, ਮੈਂ ਸਾਰੀਆਂ ਚੀਜ਼ਾਂ 'ਤੇ ਨਹੀਂ ਦੱਸਾਂਗਾ, ਪਰ ਜਿੱਦਾਂ ਕਈ ਬੱਚੇ ਇਹ ਵੀ ਸੋਚਦੇ ਨੇ ਕਿ ਉੱਥੇ ਸਟ੍ਰਿਕਨੈਸ ਬਹੁਤ ਆ ਜਾਂ ਇਹ ਜੀਵਨ ਜਿਹੜਾ ਹੈ ਬਹੁਤ ਔਖਾ ਹੈ, ਇਹਦੇ ਵਿੱਚ ਡਿਸਿਪਲਿਨ ਪੰਕਚੁਅਲਿਟੀ ਸਾਰਾ ਕੁਝ ਫੋਲੋ ਕਰਨਾ ਪੈਂਦਾ। ਹਾਂਜੀ, ਇਸ ਕਰਕੇ ਪਤਾ ਜੀ। ਹਾਂ, ਇਹਦੇ ਕਰਕੇ ਵੀ, ਇਹਦੇ ਵਿੱਚ ਤਾਂ ਕੋਈ ਵੀ ਸ਼ੱਕ ਨਹੀਂ ਆ ਕਿ ਇੱਥੇ ਸਖਤੀ ਨਹੀਂ ਹੈ ਜਾਂ ਇਹ ਰਾਹ ਜਿਹੜਾ ਹੈ ਔਖਾ ਨਹੀਂ ਹੈ। ਰਾਹ ਔਖਾ ਪਰ ਅਸੰਭਵ ਨਹੀਂ ਹੈ। ਹੁਣ ਜਿਹੜੇ ਵੀ ਕਿੰਨੇ ਫਾਦਰ ਸਿਸਟਰਾਂ ਜਿਹੜੇ ਨੇ ਉਹ ਬਣੇ ਨੇ, ਉਹ ਵੀ ਇਨਸਾਨ ਹੀ ਸਨ। ਜੇਕਰ ਉਹ ਇਹਨਾਂ ਚੀਜ਼ਾਂ ਦੇ ਵਿੱਚੋਂ ਦੀ ਲੰਘ ਕੇ ਫਾਦਰ ਸਿਸਟਰ ਬਣ ਸਕਦੇ ਨੇ, ਅਤੇ ਜਿਹੜੇ ਬੱਚਿਆਂ ਦੇ ਵਿੱਚ ਇਹ ਇੱਦਾਂ ਦੀ ਕੋਈ ਮਿਸਕਨਸੈਪਸ਼ਨ ਹੈ ਕਿ ਉੱਥੇ ਸਖਤਾਈ ਬਹੁਤ ਜ਼ਿਆਦਾ ਹੈ ਜਾਂ ਉੱਥੇ ਰੂਲਸ ਬਹੁਤ ਸਖਤ ਨੇ ਜਾਂ ਕੁਛ ਇੱਦਾਂ ਦਾ ਵਾ, ਜਦੋਂ ਸਾਡਾ ਕੋਈ ਜੀਵਨ ਦੇ ਵਿੱਚ ਲਕਸ਼ ਬਣ ਜਾਵੇ ਅਤੇ ਜਦੋਂ ਅਸੀਂ ਆਪਣੇ ਲਕਸ਼ ਨੂੰ ਅੱਗੇ ਰੱਖ ਕੇ ਚੱਲਦੇ ਹਾਂ, ਤਾਂ ਫਿਰ ਅਸੀਂ ਇਹ ਨਹੀਂ ਦੇਖਦੇ ਕਿ ਉਹ ਰਸਤਾ ਟਫ ਆ, ਸਖਤ ਆ ਜਾਂ ਕਿੱਦਾਂ ਦਾ ਵੀ ਆ। ਜਦੋਂ ਸਾਡਾ ਲਕਸ਼ ਹੀ ਸਾਡੇ ਸਾਹਮਣੇ ਹੈ ਤਾਂ ਫਿਰ ਤਾਂ ਅਸੀਂ ਚੱਲਦੇ ਜਾਂਦੇ ਹਾਂ। ਬਿਲਕੁਲ ਭਾਈ ਜੀ, ਇਸ ਗੱਲ ਦੇ ਨਾਲ ਤਾਂ ਮੈਂ ਐਗਰੀ ਕਰਾਂਗੀ। ਔਰ ਮੇ ਬੀ ਹੋ ਸਕਦਾ ਕਿ ਸ਼ਾਇਦ ਜਿੱਦਾਂ ਅੱਜ ਕੱਲ੍ਹ ਦੀ ਜਿਹੜੀ ਯੰਗਸਟਰਸ ਹੈਗੇ, ਜਿਹੜੀ ਨੌਜਵਾਨ ਪੀੜ੍ਹੀ ਆ, ਉਹ 21st century ਦੀ ਆ, ਔਰ ਅਸੀਂ ਦੇਖਦੇ ਹਾਂ ਕਿ ਟੈਕਨੋਲੋਜੀ ਨੇ ਕਾਫੀ ਗਰੋ ਕੀਤਾ ਹੈ, ਔਰ ਮਤਲਬ ਕਿ ਵੈਸਟਰਨ ਜਿਹੜੀ ਸਿਵਿਲਾਈਜੇਸ਼ਨ ਉਹ ਵੀ ਆ ਚੁੱਕੀ ਆ ਸਾਡੀ ਕੰਟਰੀ ਦੇ ਵਿੱਚ, ਈਵਨ ਸਾਡੇ ਪੰਜਾਬ ਦੇ ਵਿੱਚ ਵੀ, ਅਤੇ ਉਹਨਾਂ ਕਰਕੇ ਵੀ ਬੱਚੇ ਥੋੜ੍ਹਾ ਸਮਝਦੇ ਆ ਕਿ ਇੱਥੇ ਜ਼ਿਆਦਾ ਡਿਸਿਪਲਿਨ ਆ ਦੂਸਰੀ ਲਾਈਫ ਨਾਲੋਂ, ਕਿਉਂਕਿ ਘਰਾਂ ਦੇ ਵਿੱਚ ਅਗਰ ਅਸੀਂ ਦੇਖੀਏ ਤਾਂ ਪੰਕਚੁਅਲਿਟੀ ਬੱਚਿਆਂ ਦੀ ਲਾਈਫ 'ਚ ਓਨੀ ਨਹੀਂ ਹੈਗੀ, ਔਰ ਡਿਸਿਪਲਿਨ ਵੀ ਨਹੀਂ ਹੈਗਾ, ਅਤੇ ਇਸ ਕਰਕੇ ਸ਼ਾਇਦ ਉਹ ਸੋਚਦੇ ਆ ਕਿ ਇੱਥੇ ਸਾਨੂੰ ਇੱਕ ਮਤਲਬ ਹਾਰਡ ਐਂਡ ਫਾਸਟ ਰੂਲਸ ਫੋਲੋ ਕਰਨੇ ਪੈਣਗੇ, ਇਸ ਕਰਕੇ ਸ਼ਾਇਦ ਉਹ ਮੇ ਬੀ ਨਹੀਂ ਸੋਚਦੇ ਕਿ ਅਸੀਂ ਪੁਰੋਹਿਤ ਬਣੀਏ। ਇੱਦਾਂ ਹੈ, ਕਈ ਬੱਚੇ, ਕਈ ਬ੍ਰਦਰਾਂ ਨੇ ਜਿਹੜੇ ਇੱਥੇ ਆ ਗਏ ਨੇ, ਇਹ ਉਹਨਾਂ ਨੇ ਮੈਨੂੰ ਇਹ ਦੱਸਿਆ ਵੀ ਆ ਕਿ ਅਸੀਂ ਆਉਣ ਤੋਂ ਪਹਿਲਾਂ ਇਹ ਸੋਚਦੇ ਸੀ ਕਿ ਸ਼ਾਇਦ ਬਹੁਤ ਔਖਾ ਹੋਵੇਗਾ ਜਾਂ ਮੇਰਾ ਦਿਲ ਨਹੀਂ ਲੱਗੇਗਾ ਜਾਂ ਕਿੱਦਾਂ ਵੀ ਆ, ਪਰ ਆ ਕੇ ਜਦੋਂ ਉਹ ਰਿਐਲਿਟੀ ਨੂੰ ਦੇਖਦੇ ਆ, ਰਿਐਲਿਟੀ ਕੁਛ ਹੋਰ ਹੁੰਦੀ ਹੈ, ਮਿਸਕਨਸੈਪਸ਼ਨ ਜਿਹੜੀ ਹੈ ਉਹ ਦੂਰ ਹੋ ਜਾਂਦੀ ਹੈ। ਕਿ ਜਦੋਂ ਇੱਥੇ ਬੱਚਿਆਂ ਦੇ ਨਾਲ ਘੁਲਦੇ ਮਿਲਦੇ ਨੇ, ਬੱਚਿਆਂ ਦੇ ਨਾਲ ਉਹਨਾਂ ਦਾ ਦਿਲ ਲੱਗ ਜਾਂਦਾ ਹੈ, ਜਦੋਂ ਸਾਰਾ ਇਨਵਾਇਰਮੈਂਟ ਦੇਖਦੇ ਆ, ਤਾਂ ਉਹ ਖੁਸ਼ੀ ਦੇ ਨਾਲ ਇੱਥੇ ਰਹਿੰਦੇ ਆ।
क्योंकि कई बार मिसकनसैप्शन और होंगी है रियालिटी कुछ और होंगी है तो रियालिटी तो बाद मिसकनसैप्शन जी दूर हो जाती है। अगली जो मिसकनसैप्शन आ जा बच्चों के थोड़ी झिझक आ कि सैमनरी क्यों नहीं होना वो सोचते कि इस बार भी मैनू किसी लड़के ने फोन किया कि उन्हें कहा फादर मैं सैमनरी आना चाहता पर मेरे विच कमियां बहुत ने तो जिदा मैं पहले ही दस चुकियाँ कि खुदा जड़ा है वह कमियां वाले लोगों को चुनता है तो उन्होंने ताकतवर बनाता है। साडा बस यही होना चाहिए है कि असी खुदा के हत्थों में अपने आप को दे दईए जो असी अपने आप को खुदा के हत्थों में दे देवे वो खुदा खुद सानू फॉर्म करेगा साड़ी अगवाई करेगा सानू योग बनावेगा। कई बार मैं ये भी देखा है कि कई बच्चे जड़े ने वो फादर बनने लिए आना चाहते हैं पर कई उन्होंने मम्मी जां माँ बाप दोवें मिल के कई बार उन्होंने रोक देंगे ने कि कहते कि असी तुहानू अपने तो अलग नहीं होने देना चाहते। हुण इस बार भी इस साल भी एक बच्चा जड़ा सी वो सैमनरी से आना चाहता सी ते मैनू पता लगा कि उहदी मम्मी ने फिर उन्हें कहा कि पुत इन्ने तेरे सिर ते वाल नहीं जिन्नियां दुआवां मांग के मैं तेनों खुदा तो लिया वा अजे वो दो भरा सन। सो कई बार इदा माँ बाप भी चाहता है कि उन्होंने बच्चे जड़े ने उन्होंने नाल ही रहन ते नाल ही कई बार इदा कई बच्चे जड़े ने कई बार ये सोच दे नाल भी आउंदे ने कि असी सैमनरी दे विचों पढ़ के जावांगे पर मेरे अनुभव तो मैं ये भी देखा है कि खुदा जड़ा है बच्चों जां जड़े जिन्हां फादर बनना है उन्होंने अपने ही ढंग दे नाल बुलाउंदा है पर उन्होंने मन में जड़ा है बदलता है। मैं इन्हां पिछले चार सालों के देखा है कि कई बच्चे जड़े ने वो उन्हें मैंने दसिया है कि फादर जी मैं बस उदा ही माहौल झोल ही देख आया सी जां मैं पढ़न दे लई आया सी पर हुण खुदा ने मेरा मन जड़ा है बदल दिता है मैं सैमनरी लाइफ नू पसंद करदा हाँ। फादर जी असीं इह वी जानना चाहते हाँ कि पिछले कुछ वरियां तो कि बुलाहट की गिनती दे विच कोई वाधा होया है कोई बदलाव आया है? जो बुलाहट की गिनती है उहदे विच वाधा जड़ा है वो आया है। जदों असीं फादर बनने लई गए सां ते पंजाब तो कोई पांच लड़के सन ते साडे वेले इन्ने की जांदे हुंदे सन अते अज दे समें दे विच देखिए ते कोई हर साल 25 तो 30 बच्चे जड़े ने वो माइनस सैमनरी दे विच इत्थे आउंदे ने पंजाब तो ते मैं यही देखिया है कि बहुत सारी जागरूकता जड़ी है पुरोहित बनने लई साडी डाइसिस दे विच आई है पर अजे भी बहुत सारी जागरूकता जड़ी है वो आउण दी लोड़ आ। अजे भी कई बच्चों जड़ा है वो अवेयरनैस या जागृति जी है वह नहीं है। कई अजे भी ये नहीं पता कि एक फादर बनने लिए योग्यता की है। मैं इस चैनल के माध्यम के राही ये भी दसना चाहता हाँ कि जेडे भी दसवीं पास या बारहवीं पास या ग्रैजुएशन पास लड़के ने अते जो कैथोलिक ने पाक शराकत ग्रहण की हुई है वो सैमनरी दे विच प्रभु यसु मसीह के सेवक बनने लिए आ सकते हैं। सो फादर जी तुसी साडे दर्शकां नूं बुलाहट दे लई की संदेश देना चाहोगे? बुलाहट दे लई मैं दसना चाहुंदा हाँ कि साडे सारे ही फादरां नूं सिस्टरां नूं मुनादां नूं ते कलीसिया नूं माँ बाप नूं बुलाहटां नूं अगे वधाउण दे लई बुलाहटां नूं एनकरेज करन दे लई कम जिहड़ा है करना चाहिए है। साडे डाइसिस दे फादर साहबान सिस्टर साहबान अते ਬਾਊ ਜੀ ਅਤੇ ਮਾਪੇ ਪਹਿਲਾਂ ਹੀ ਬਹੁਤ ਯੋਗਦਾਨ ਪਾ ਰਹੇ ਨੇ ਅਤੇ ਇਸੇ ਤਰ੍ਹਾਂ ਹੀ ਅਤੇ ਹੋਰ ਵੀ ਇਹ ਯੋਗਦਾਨ ਜਿਹੜਾ ਹੈ ਇਹ ਪਾਉਣਾ ਚਾਹੀਦਾ ਹੈ। ਜਿਸ ਤਰ੍ਹਾਂ ਸਾਡੇ ਬਿਸ਼ਪ ਸਾਹਿਬ ਜੀ ਵੀ ਕਹਿੰਦੇ ਕਿ ਹਰ ਇੱਕ ਪੈਰਿਸ਼ 'ਚੋਂ ਜੇਕਰ ਇੱਕ ਇੱਕ ਲੜਕਾ ਆਵੇ ਤਾਂ ਸਾਡੇ ਕੋਲੋਂ ਸਿਰਫ ਪੰਜਾਬ ਦੇ ਲਈ ਡਾਇਸਿਸ ਦੇ ਲਈ ਨਹੀਂ ਬਲਕਿ ਹੋਰ ਕਿਤੇ ਵੀ ਬੱਚੇ ਭੇਜਣ ਦੇ ਲਈ ਮੌਕਾ ਮਿਲਣਾ ਚਾਹੀਦਾ ਹੈ ਤਾਂ ਕਿ ਜਿਸ ਤਰ੍ਹਾਂ ਸੰਤ ਥੋਮਸ ਜੋ ਕਿ ਪਹਿਲਾਂ ਪੰਜਾਬ ਦੇ ਵਿੱਚ ਕਲੀਸੀਆ ਦੀ ਸੇਵਾ ਕਰਨ ਦੇ ਲਈ ਆਏ ਹੁਣ ਇਸੇ ਤਰ੍ਹਾਂ ਹੀ ਸਾਡੇ ਪੰਜਾਬ ਦੇ ਲੜਕੇ ਲੜਕੀਆਂ ਜਿਹੜੇ ਨੇ ਹੋਰਾਂ ਦੇਸ਼ਾਂ ਦੇ ਵਿੱਚ ਹੋਰਾਂ ਡਾਇਸਿਸਾਂ ਦੇ ਵਿੱਚ ਹੋਰਾਂ ਇੰਡੀਆ ਦੀ ਸਟੇਟਸ ਦੇ ਵਿੱਚ ਜਾਣ ਅਤੇ ਖੁਦਾ ਦਾ ਨਾਮ ਜਿਹੜਾ ਹੈ ਅੱਗੇ ਵਧਾਉਣ। ਹਾਂਜੀ ਔਰ ਜਿਸ ਤਰ੍ਹਾਂ ਕਿ ਬਾਈਬਲ ਦੇ ਵਿੱਚ ਵੀ ਲਿਖਿਆ ਹੈ ਕਿ ਤੁਸੀਂ ਪੂਰੇ ਯਹੂਦੀਆ ਸਾਮਰੀਆ ਅਤੇ ਦੁਨੀਆ ਦੇ ਛੋਰ ਤੱਕ ਮੇਰੇ ਗਵਾਹ ਠਹਿਰੋਗੇ ਇਸਦੇ ਨਾਲ ਇਹ ਵਚਨ ਵੀ ਪੂਰਾ ਹੋ ਸਕਦਾ। ਹਾਂਜੀ ਹਾਂ ਫਾਦਰ ਜੀ ਹੈ ਨਾ ਯੈਸ। ਸੋ ਬਹੁਤ ਬਹੁਤ ਧੰਨਵਾਦ ਫਾਦਰ ਜੀ ਤੁਹਾਡਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਦਰਸ਼ਕਾਂ ਨੂੰ ਬੁਲਾਹਟ ਦੇ ਬਾਰੇ ਦੱਸਿਆ ਅਤੇ ਉਹਨਾਂ ਨੂੰ ਅਵੇਅਰ ਕਰਵਾਇਆ ਕਿ ਅਸਲੀ ਬੁਲਾਹਟ ਹੈ ਕੀ। ਔਰ ਮੈਨੂੰ ਵਿਸ਼ਵਾਸ ਹੈ ਕਿ ਸਾਡੇ ਦਰਸ਼ਕਾਂ ਨੂੰ ਇਹ ਗੱਲ ਚੰਗੇ ਤਰੀਕੇ ਨਾਲ ਸਮਝ ਆ ਚੁੱਕੀ ਹੈ ਔਰ ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ
पुरोहित बनने वास्ते या एक सिस्टर बनने वास्ते जरूर भेजेंगे। सो बहुत बहुत धन्यवाद फादर जी, तुहाडा भी धन्यवाद कि तुसीं इस टीवी चैनल के माध्यम के राही मैनू अपने व्यूज सारे दर्शकों के नाल सांझे करन दा मौका दिता। धन्यवाद। Away from the hustle and bustle of the city, a calm atmosphere provides a seminarian a place where they can better concentrate on every aspect of life. After the 41 years, St. John Vianney Minor Seminary is still at its youth. So, aao asi khuda kolo dua mangiye ki sikhya da ek kender purohit bananae naujawanan nu hamesha ek changi sikhya dinda rahe. ਅਤੇ ਇੱਕ ਚੰਗੀ ਸਿੱਖਿਆ ਹਾਸਿਲ ਕਰਕੇ ਇਹ ਨੌਜਵਾਨ ਪ੍ਰਭੂ ਯੇਸੂ ਦੀ ਪਵਿੱਤਰ ਅੰਜੀਲ ਦਾ ਪ੍ਰਚਾਰ ਕਰ ਸਕਣ ਅਤੇ ਸਾਡੇ ਜੀਵਨਾਂ ਦੇ ਵਿੱਚ ਵੀ ਪ੍ਰਭੂ ਦੇ ਪਵਿੱਤਰ ਵਚਨ ਦੀ ਜੋਤ ਨੂੰ ਜਗਾ ਸਕਣ। ਸੋ ਇਹ ਸੀ ਜਾਣਕਾਰੀ ਸੇਂਟ ਜੋਨ ਵਿਆਨੀ ਮਾਈਨਰ ਸੈਮੀਨਰੀ ਦੇ ਬਾਰੇ, ਜਿਸ ਨੂੰ ਸੇਂਟ ਫਰਾਂਸਿਸ ਚਰਚ ਅੰਮ੍ਰਿਤਸਰ ਤੋਂ ਕਿਸ਼ਨਗੜ੍ਹ ਜਲੰਧਰ ਵਿਖੇ ਤਬਦੀਲ ਕਰ ਦਿੱਤਾ ਜਾ ਚੁੱਕਾ ਹੈ। ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਫੀਡਬੈਕ ਸਾਨੂੰ ਦੇਣਾ ਨਾ ਭੁੱਲਣਾ ਕਿ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਮਾਈਨਰ ਸੈਮੀਨਰੀ ਦੀ ਇਹ ਜਾਣਕਾਰੀ। ਇਹਨਾਂ ਇਤਿਹਾਸਿਕ ਗਿਰਜਾਘਰਾਂ ਦੀ ਕੜੀ ਦੇ ਵਿੱਚ ਅਗਲਾ ਗਿਰਜਾਘਰ ਹੋਵੇਗਾ ਸੇਂਟ ਫਰਾਂਸਿਸ ਚਰਚ ਡਲਹੌਜ਼ੀ। ਧਰਤੀ ਦੇਵਨ ਤੇਰੇ ਵਧਦੇ ਕਦਮ, ਪਾਵਨ ਧਰਤੀ ਦੇਵਨ ਤੇਰੇ ਵਧਦੇ ਕਦਮ, ਤੇਰੇ ਜੀਵਨ ਦੇ ਬੰਦਰਾ ਖੋਲਣਗੇ ਰੱਬ ਦੀ ਬਰਕਤ ਦੇ ਦਾ, ਉਜੜੇ ਖਿਲ ਜਾਣਗੇ ਸੁੱਤੇ ਪਾਗ ਤੇਰੇ ਜਾਗ ਤੈਨੂੰ ਡੋਲਣਗੇ ਪਾਵਨ ਧਰਤੀ ਦੇਵਨ।